मेरे वालों सारिਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਘਰੇਲੂ ਨੁਸਖਾ ਛੋਟਾ ਜਿਹਾ ਦੱਸਣ ਲੱਗੀ ਆ ਜਿਹੜਾ ਕਿ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਕੋਈ ਬਹੁਤਾ ਖਰਚਾ ਕਰਨ ਦੀ ਵੀ ਲੋੜ ਨਹੀਂ ਹੈਗੀ। ਜਿਵੇਂ ਹੁਣ ਸਰਦੀਆਂ ਦਾ ਮੌਸਮ ਸਟਾਰਟ ਹੋ ਰਿਹਾ ਹੈ, ਇਹ ਸਰਦੀਆਂ ਦੇ ਮੌਸਮ ਵਿੱਚ ਸਾਰੇ ਜਿਵੇਂ ਛੋਟੇ ਆ ਵੱਡੇ ਆ ਬੱਚਿਆਂ ਬਜ਼ੁਰਗਾਂ ਸਾਰੇ ਅਲਝਦੇ ਜਾ ਰਹੇ ਆ। ਤਕਰੀਬਨ ਜ਼ੁਕਾਮ ਖੰਘ ਗਲੇ ਦੀ ਖਾਰਸ਼ ਗਲੇ ਵਿੱਚ ਦਰਦ ਇਹਦੇ ਵਿੱਚ ਸਾਰੇ ਉਲਝਦੇ ਜਾ ਰਹੇ ਆ, ਸਾਰੇ ਇਹਦੀ ਲਪੇਟ ਵਿੱਚ ਆ ਰਹੇ ਨੇ। मैं ਉਹਦੇ ਵਾਸਤੇ ਦੱਸਣ ਲੱਗੀ ਆ ਜਿਵੇਂ ਬੱਚੇ ਵੀ ਲੈ ਸਕਦੇ ਇਸ ਨੁਸਖੇ ਨੂੰ ਤਿਆਰ ਕਰਕੇ ਤੇ ਬਜ਼ੁਰਗ ਵੀ ਲੈ ਸਕਦੇ ਆ, ਨੌਜਵਾਨ ਵੀ ਲੈ ਸਕਦੇ ਆ। ਹਰ ਕੋਈ ਬੰਦਾ ਹਰ ਇੱਕ ਇਨਸਾਨ ਨੂੰ ਇਸ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹੁਣ ਦੇ ਟਾਈਮ ਵਿੱਚ। ਤੇ ਹੁਣ ਮੈਂ ਦੇਖੋ ਤੁਹਾਨੂੰ ਦੱਸਣ ਲੱਗੀ ਆ ਜਿਵੇਂ ਆ ਦੇਖੋ ਮੈਂ ਅਦਰਕ ਲਿਆ ਆ, ਅਦਰਕ ਦਾ ਪੀਸ ਲਿਆ ਹੈ ਮੈਂ ਵਾਸ਼ ਕਰਕੇ ਚੰਗੀ ਤਰ੍ਹਾਂ ਉੱਪਰੋਂ ਘਰੇੜ ਕੇ ਇਹਦਾ ਛਿਲਕਾ ਤਾਰ ਕੇ ਰੱਖ ਲਿਆ। ਇਹਨੂੰ ਮੈਂ ਕੱਦੂਕਸ ਕਰੂੰਗੀ। ਅਦਰਕ ਵਿੱਚ ਬਹੁਤ ਸਾਰੇ ਗੁਣ ਪਾਏ ਜਾਂਦੇ ਆ, ਤੁਹਾਨੂੰ ਵੀ ਪਤਾ ਇਹ ਪੁਰਾਣੇ ਸਮੇਂ ਤੋਂ ਆਪਣੇ ਘਰਾਂ ਵਿੱਚ ਇਹ ਆਪਣੀ ਕਿਚਨ ਦੇ ਵਿੱਚ ਚੱਲਦਾ ਆ ਰਿਹਾ। ਇਹਦੇ ਵਿੱਚ ਬਹੁਤ ਸਾਰੇ ਗੁਣ ਮੌਜੂਦ ਹੁੰਦੇ ਨੇ। ਇਹਨੂੰ ਦਵਾਈਆਂ ਦੇ ਵਿੱਚ ਵੀ ਇਹਦਾ ਜੂਸ ਹੈ ਜਿਹੜਾ ਜੂਸ ਕੱਢ ਕੇ ਵਰਤਿਆ ਜਾਂਦਾ ਆ। ਤੇ ਦੂਜਾ ਲਿਆਇਆ ਆਪਾਂ ਨੇ ਹਨੀ, ਸ਼ਹਿਦ, ਜਿਹਨੂੰ ਆਪਾਂ ਪੰਜਾਬੀ 'ਚ ਸ਼ਹਿਦ ਕਹਿ ਸਕਦੇ ਹਾਂ। ਇਹਦੇ ਵਿੱਚ ਵੀ ਬਹੁਤ ਸਾਰੇ ਗੁਣ ਹੁੰਦੇ ਹਨ। ਤੇ ਤੀਜੀ ਲਈ ਆਪਾਂ ਨੇ ਬਲੈਕ ਪੈਪਰ, ਜਿਹਨੂੰ ਕਾਲੀ ਮਿਰਚ ਕਿਹਾ ਜਾਂਦਾ ਹੈ ਪੰਜਾਬੀ 'ਚ। ਇਹ ਤੋਂ ਆਪਾਂ ਨੂੰ ਏ ਔਰ ਸੀ ਵਿਟਾਮਿਨ ਏ ਔਰ ਸੀ ਮਿਲਦਾ ਆ ਤੇ ਆਪਣੇ ਡਾਈਜੈਸਟਿਵ ਸਿਸਟਮ ਨੂੰ ਵੀ ਠੀਕ ਕਰਦੀ ਹੈ ਇਹ। ਤੇ ਹੁਣ ਦੱਸੋ, ਹੁਣ ਦੇਖੋ ਮੈਂ ਹੁਣ ਇਹਨੂੰ ਅਦਰਕ ਨੂੰ ਕੱਦੂਕਸ ਕਰਾਂਗੀ। ਇਹਨੂੰ ਅਦਰਕ ਨੂੰ ਤੁਸੀਂ ਕੁੰਡੀ ਨਾਲ ਵੀ ਕੁੱਟ ਸਕਦੇ ਹੋ ਤੇ ਜੇ ਤੁਹਾਡੇ ਕੋਲ ਮਤਲਬ ਗ੍ਰਾਈਂਡਰ ਹੈਗਾ ਤਾਂ ਗ੍ਰਾਈਂਡਰ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਦੋ ਚੀਜ਼ਾਂ ਤਾਂ ਇਹ ਕੱਦੂਕਸ ਛੋਟਾ ਜਿਹਾ ਲੈ ਲਓ, ਇਹਦੇ ਬਰੀਕ ਵਾਲੇ ਪਾਸੇ ਤੇ ਇਹਨੂੰ ਕੱਦੂਕਸ ਕਰ ਲਓ, ਬੈਟਰ ਰਹੇਗਾ ਕਿਉਂਕਿ ਉਹਦੇ ਵਿੱਚੋਂ ਜੂਸ ਨਿਕਲ ਆਉਂਦਾ ਕਾਫੀ। ਲਓ ਜੀ ਆਪਣਾ ਅਦਰਕ ਹੁਣ ਕੱਦੂਕਸ ਹੋ ਚੁੱਕਿਆ ਆ। ਇਹਨੂੰ ਆਪਾਂ ਹੁਣ ਇੱਕ ਕੱਪੜਾ ਲੈ ਕੇ ਮਲਮਲ ਦਾ ਉਹਦੇ ਵਿੱਚ ਇਹਦਾ ਜੂਸ ਕੱਢਾਂਗੇ। ਲਓ ਜੀ ਹੁਣ ਆਪਾਂ ਨੇ ਮਲਮਲ ਦਾ ਕੱਪੜਾ ਰੱਖਿਆ ਹੋਇਆ ਸੀ ਕੋਲ ਤੇ ਇਹ ਆਪਾਂ ਲਵਾਂਗੇ, ਇਹਦੇ ਵਿੱਚ ਆਪਾਂ ਇਹਨੂੰ ਕੌਲੀ 'ਚ ਰੱਖਾਂਗੇ। ਕੌਲੀ 'ਚ ਆਪਾਂ ਨੇ ਇਹਨੂੰ ਚਮਚੇ ਦੇ ਨਾਲ ਪਾ ਲੈਣਾ ਆ। ਤੇ ਤੁਸੀਂ ਇਹਨੂੰ ਪੌਣੀ ਰਾਹੀਂ ਵੀ ਪੁਣ ਸਕਦੇ ਹੋ। ਅਗਰ ਤੁਹਾਡੇ ਕੋਲ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਚਾਹ ਪੌਣੀ ਲੈ ਲਓ, ਉਹਦੇ ਵਿੱਚ ਪਾ ਲਓ, ਉਹਦੇ ਨਾਲ ਵੀ ਤੁਸੀਂ ਇਹਨੂੰ ਜੂਸ ਕੱਢ ਸਕਦੇ ਹੋ। ਤੇ ਅਗਰ ਚਮਚੇ ਨਾਲ ਵੀ ਵੈਸੇ ਘੁੱਟ ਕੇ ਕੱਢਿਆ ਜਾਂਦਾ ਆ, ਪਰ ਲੇਕਿਨ ਕੁਛ ਵਿੱਚ ਫਿਰ ਅਦਰਕ ਦੇ ਕੁਛ ਰਹਿ ਜਾਂਦੇ ਨੇ ਵਿੱਚ। ਆ ਲਓ ਜੀ ਇਹਨੂੰ ਘੁੱਟ ਕੇ ਇੱਦਾਂ ਇੱਦਾਂ ਤੁਸੀਂ ਆ ਦੇਖੋ, ਇਹ ਸਭ ਤੋਂ ਬੈਸਟ ਤਰੀਕਾ ਆ ਜੂਸ ਕੱਢਣ ਦਾ। ਲਓ ਜੀ ਆਪਾਂ ਨੇ ਜੂਸ ਕੱਢ ਲਿਆ ਆ ਤੇ ਹੁਣ ਆਪਾਂ ਇਹਨੂੰ ਥੋੜਾ ਥੋੜਾ ਕੌਲੀ ਦੇ ਵਿੱਚ ਪਾਵਾਂਗੇ। ਆ ਦੇਖੋ ਇੱਕ ਚਮਚਾ, ਸਿਰਫ ਆਪਾਂ ਨੇ ਇੱਕ ਦਿਨ ਦਾ ਹੀ ਤਿਆਰ ਕਰਕੇ ਰੱਖਣਾ ਆ। ਆ ਲਓ ਜੀ ਆਪਾਂ ਨੇ 3 ਚਮਚੇ ਅਦਰਕ ਦੇ ਪਾ ਲਏ, ਜੂਸ ਦੇ ਪਾ ਲਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਹਿਦ। ਸ਼ਹਿਦ ਵੀ ਤੁਸੀਂ ਆਪਣੇ ਅਕੋਰਡਿੰਗ ਆ ਦੇਖੋ ਆ ਦੇਖੋ। ਹੁਣ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ ਹੈ। ਇਹ ਤੁਹਾਡੇ ਜੇ ਤੁਸੀਂ ਲਓਗੇ ਤਾਂ ਗਲੇ ਦੀ ਖਰਾਸ਼ ਆ, ਤੁਹਾਨੂੰ ਗਲੇ ਵਿੱਚ ਦਰਦ ਹੈ, ਖੰਘ ਹੈ, ਜ਼ੁਕਾਮ ਆ, ਖਾਂਸੀ ਆ, ਤੁਸੀਂ ਇਹਨੂੰ 2-3 ਟਾਈਮ ਲੈ ਸਕਦੇ ਹੋ। ਤੁਹਾਨੂੰ ਗਲੇ ਦੀ ਖਾਰਸ਼ ਤੋਂ ਰਾਹਤ ਮਿਲੂਗੀ। ਦਵਾਈਆਂ ਆਪਾਂ ਉੱਦਾਂ ਵੀ ਜਾਂਦੇ ਆ, ਆਪਾਂ ਦਵਾਈ ਲੈ ਕੇ ਆਉਂਦੇ ਆ, ਉਸ ਦਵਾਈ ਨਾਲ ਵੀ ਬਿਲਕੁਲ ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਆਪਣਾ ਇਹ ਘਰੇਲੂ ਨੁਸਖਾ ਆ ਤੇ ਇਹਨੂੰ ਤੁਸੀਂ ਘਰ ਵਿੱਚ ਤਿਆਰ ਕਰਕੇ ਲੈ ਸਕਦੇ ਹੋ। ਲਓ ਜੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜੇ ਤਾਂ ਤੁਸੀਂ ਇਹ ਦੇਣਾ ਹੈ ਬੱਚਿਆਂ ਨੂੰ ਤਾਂ ਤੁਸੀਂ ਬਿਨਾਂ ਬਲੈਕ ਪੈਪਰ ਤੋਂ ਦਿਓ। ਕਾਲੀ ਮਿਰਚ ਨਹੀਂ ਪਾਉਣੀ ਵਿੱਚ ਕਿਉਂਕਿ ਬੱਚੇ ਨਹੀਂ ਲੈ ਸਕਦੇ ਕਾਲੀ ਮਿਰਚ ਨਾਲ। ਤੇ ਤੁਸੀਂ ਕੱਲਾ ਇਹ ਬੱਚੇ ਨੂੰ ਅੱਧਾ 2-3 ਸਾਲ ਤੋਂ ਉੱਪਰ ਬੱਚਾ ਤੁਹਾਡਾ ਅੱਧਾ ਚਮਚਾ ਤੁਸੀਂ ਇਸ ਜੂਸ ਦਾ ਅਦਰਕ ਔਰ ਅਦਰਕ ਦਾ ਜੂਸ ਤੇ ਹਨੀ ਦਾ ਦੇ ਸਕਦੇ ਹੋ। ਅਗਰ ਬੱਚਾ ਤੁਹਾਡਾ ਨਹੀਂ ਲੈਂਦਾ, ਚਮਚੇ ਨਾਲ ਨਹੀਂ ਲੈਂਦਾ, ਤਾਂ ਤੁਸੀਂ
ਆ ਦੇਖੋ ਬੱਚਿਆਂ ਨੂੰ ਆਪਾਂ ਜਿਹੜੀ ਉਹਦੇ ਨਾਲ ਡ੍ਰੌਪ ਦਿੰਨੇ ਆ, ਮੈਡੀਸਨ ਦਿੰਨੇ ਆ, ਤੇ ਉਹਦੇ ਨਾਲ ਤੁਸੀਂ ਕੋਈ 1 ml 2 ml ਜਿੰਨਾ ਕੁ ਤੁਸੀਂ ਦੇਣਾ ਆ, 2-3 ਸਾਲ ਦੇ ਬੱਚੇ ਨੂੰ ਤੁਸੀਂ ਅੱਧਾ ਕੁ ਚਮਚਾ ਪਾ ਕੇ ਇਹਦੇ ਵਿੱਚ ਦੇ ਸਕਦੇ ਹੋ। ਅਗਰ ਤੁਹਾਡਾ ਬੱਚਾ 10 ਸਾਲ ਦਾ ਆ ਤਾਂ ਤੁਸੀਂ ਅੱਧੇ ਚਮਚ ਤੋਂ 1 ਚਮਚ ਤੋਂ ਘੱਟ, ਅੱਧੇ ਤੋਂ ਜ਼ਿਆਦਾ ਪੌਣਾ ਚਮਚਾ ਉਸ ਬੱਚੇ ਨੂੰ ਦੇ ਸਕਦੇ ਹੋ। ਅਗਰ 10 ਸਾਲ ਤੋਂ ਉੱਪਰ ਕੋਈ ਵੀ ਆ, ਕੋਈ ਨੌਜਵਾਨ ਆ, ਕੋਈ ਬਜ਼ੁਰਗ ਆ, ਤੇ ਉਹ ਤੁਸੀਂ 1 ਚਮਚਾ ਲੈ ਸਕਦੇ ਹੋ। ਇੱਕ ਟਾਈਮ 1 ਚਮਚਾ, ਮਾਰਨਿੰਗ ਟਾਈਮ ਲਓ ਇਹਨੂੰ ਖਾਣੇ ਤੋਂ ਬਾਅਦ। ਤੇ ਇਹਦੇ ਵਿੱਚ ਜਦੋਂ ਆਪਾਂ ਵੱਡਿਆਂ ਨੇ ਲੈਣਾ ਤਾਂ ਇਹਦੇ ਵਿੱਚ ਆਪਾਂ ਨੇ ਬਲੈਕ ਪੈਪਰ ਮਿਕਸ ਕਰਨੀ ਆ। ਦੇਖੋ 1 ਚਮਚਾ ਬਲੈਕ ਪੈਪਰ ਦਾ ਮਿਕਸ ਕਰ ਲਿਆ ਮੈਂ। ਲਓ ਜੀ, ਇਹ ਆਪਾਂ ਨੇ ਮਿਕਸ ਕਰ ਲਿਆ। ਬਲੈਕ ਪੈਪਰ ਜ਼ਰੂਰ ਪਾਉਣੀ ਜਦੋਂ ਆਪਾਂ ਨੇ ਵੱਡਿਆਂ ਨੇ ਲੈਣਾ ਆ। ਇਹ ਦੇਖੋ ਮਿਕਸਚਰ ਹੋ ਗਿਆ ਤਿਆਰ। ਇਹ ਤੁਸੀਂ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ, ਮਾਰਨਿੰਗ ਟਾਈਮ ਤੇ ਦੁਪਹਿਰ ਟਾਈਮ, ਸ਼ਾਮ ਨੂੰ, ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ, ਉਸ ਤੋਂ ਬਾਅਦ ਕੁਝ ਨਹੀਂ ਲੈਣਾ, ਪਾਣੀ ਨਹੀਂ ਪੀਣਾ, ਕੁਝ ਨਹੀਂ ਖਾਣਾ ਹੈਗਾ। ਇਹ ਤੁਸੀਂ ਲੈ ਸਕਦੇ ਹੋ। ਦੇਖੋ ਵੀ ਇਹ ਮੇਰਾ ਨੁਸਖਾ ਤੁਸੀਂ ਘਰ ਵਿੱਚ ਤਿਆਰ ਕਰਕੇ ਲਓ ਤੇ ਤੁਹਾਨੂੰ ਜਲਦੀ ਹੀ ਖੰਘ, ਜ਼ੁਕਾਮ, ਗਲੇ ਦੀ ਖਾਰਸ਼, ਗਲੇ ਦੇ ਦਰਦ ਤੋਂ ਰਾਹਤ ਮਿਲੇਗੀ। ਹਾਂ, ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ। ਤੇ ਜਿਵੇਂ ਤੁਸੀਂ ਨੁਸਖਾ ਵੀ ਤੁਸੀਂ ਚਾਹ ਬਣਾਉਣੀ ਆ, ਚਾਹ ਵਿੱਚ ਵੀ ਅਦਰਕ ਨੂੰ ਆਪਾਂ ਪਾ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਅਦਰਕ ਵਿੱਚ ਬਹੁਤ ਸਾਰੇ ਗੁਣਕਾਰੀ ਤੱਤ ਹੁੰਦੇ ਨੇ। ਤੇ ਚਾਹ ਦਾ ਪਾਣੀ ਪਹਿਲਾਂ ਰੱਖੋ, ਪਾਣੀ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਅਦਰਕ ਦਾ ਚਮਚਾ ਪਾਓ, ਗ੍ਰਾਈਂਡ ਕੀਤੇ ਹੋਏ ਦਾ ਅਦਰਕ, ਵਿੱਚੋਂ ਤੁਹਾਨੂੰ ਜ਼ਿਆਦਾ ਉਹਦੇ ਵਿੱਚ ਤੱਤ ਮਿਲਣਗੇ। ਤੇ ਜੇ ਤੁਸੀਂ ਕੱਟ ਕੇ ਪਾਓਗੇ ਤਾਂ ਉਹ ਪੀਸ ਜਿਹੇ ਰਹਿ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਸ਼ਹਿਦ ਆ, ਇਹ ਮੇਰਾ ਆਪਣਾ ਐਕਸਪੀਰੀਅੰਸ ਆ। ਸ਼ਹਿਦ ਨੂੰ ਤੁਸੀਂ ਮਾਰਨਿੰਗ ਟਾਈਮ ਉੱਠੋ, ਮਾਰਨਿੰਗ ਟਾਈਮ 1 ਕੋਸੇ ਪਾਣੀ ਦਾ ਗਲਾਸ ਲਓ ਤੇ ਉਹਦੇ ਵਿੱਚ 1 ਚਮਚਾ ਸ਼ਹਿਦ ਦਾ ਪਾ ਕੇ ਪੀਓ। ਤੁਹਾਡੇ ਗਲੇ ਦੀ ਖਾਰਸ਼ ਨੂੰ ਵੀ ਰਾਹਤ ਆਏਗੀ ਤੇ ਤੁਹਾਡਾ weight ਲੂਜ਼ ਕਰਨ ਵਿੱਚ ਵੀ ਹੈਲਪ ਕਰੇਗਾ। ਸ਼ਹਿਦ ਵਿੱਚ ਵੀ ਬਹੁਤ ਸਾਰੇ ਗੁਣਕਾਰੀ ਤੱਤ ਹੁੰਦੇ ਨੇ। ਇਹਨੂੰ ਵੀ ਆਮ ਆਪਾਂ ਪਹਿਲਾਂ ਤੋਂ ਹੀ ਆਪਣੇ ਵਰਤਿਆ ਜਾਂਦਾ ਹੈ ਘਰਾਂ ਵਿੱਚ। ਤੇ ਉਸ ਤੋਂ ਬਾਅਦ ਜਿਹੜੀ ਬਲੈਕ ਪੈਪਰ, ਇਹਨੂੰ ਵੀ ਤੁਸੀਂ ਕਿਸੇ ਵੀ ਉਤੇ ਮਤਲਬ ਕੋਈ ਸੈਲਡ ਆ ਉਹਦੇ ਵਿੱਚ ਪਾ ਕੇ ਖਾਓ, ਦਹੀਂ ਵਿੱਚ ਪਾ ਕੇ ਖਾਓ। ਇਹਦੇ ਵਿੱਚ ਆਪਾਂ ਨੂੰ ਵਿਟਾਮਿਨ ਏ ਤੇ ਵਿਟਾਮਿਨ ਸੀ ਮਿਲਦਾ ਆ ਤੇ ਬਹੁਤ ਸਾਰੇ ਗੁਣਕਾਰੀ ਤੱਤ ਹੁੰਦੇ ਆ, ਆਪਣੇ ਡਾਈਜੈਸਟਿਵ ਸਿਸਟਮ ਨੂੰ ਵੀ ਠੀਕ ਕਰਦੀ ਆ। ਤੇ ਜਿਹੜੇ ਇੱਕ ਹੋਰ ਆਪਾਂ ਮੈਂ ਤੁਹਾਨੂੰ ਦੱਸਦੀ ਆ, ਗਲੇ ਦੀ ਖਾਰਸ਼ ਤੋਂ, ਖੰਘ ਤੋਂ, ਅਗਰ ਤੁਹਾਨੂੰ ਆ ਰਹੀ ਹੈ ਖੰਘ, ਆ ਰਹੀ ਹੈ, ਗਲੇ ਦੀ ਖਾਰਸ਼ ਵੀ, ਗਲੇ 'ਚ ਦਰਦ ਹੋ ਰਿਹਾ ਹੈ, ਤੁਸੀਂ ਮਾਰਨਿੰਗ ਟਾਈਮ ਉੱਠੋ ਤੇ 1 ਕੋਸੇ ਪਾਣੀ ਦਾ ਗਲਾਸ ਲਓ। ਕੋਸੇ ਪਾਣੀ ਦੇ ਵਿੱਚ ਤੁਸੀਂ ਸਿੰਧ ਦਾ ਨਮਕ ਪਾਓ, ਥੋੜਾ ਜਿਹਾ ਚੁਟਕੀ ਭਰ ਸਿੰਧ ਦਾ ਨਮਕ ਪਾ ਕੇ ਉਹਦੇ ਨੂਨ ਪਾਣੀ ਦੇ ਗਰਾਰੇ ਕਰੋ। 3 ਟਾਈਮ ਗਰਾਰੇ ਕਰੋ ਤੁਸੀਂ। ਅਗਰ ਤੁਹਾਡੇ ਕੋਲ 2 ਟਾਈਮ ਤਾਂ ਜ਼ਰੂਰ ਕਰੋ ਜੀ, 3 ਟਾਈਮ ਨਹੀਂ ਟਾਈਮ ਹੈਗਾ, ਕਿਉਂਕਿ ਅੱਜ ਕੱਲ੍ਹ ਬਿਜ਼ੀ ਟਾਈਮ ਹੈ, ਸਾਰੇ ਬਿਜ਼ੀ ਚੱਲਦੇ ਨੇ। ਤੇ ਮਾਰਨਿੰਗ ਟਾਈਮ ਉੱਠ ਕੇ ਬਿਨਾਂ ਬਰਸ਼ ਕੀਤੇ ਗਰਾਰੇ ਕਰੋ ਪਹਿਲਾਂ। ਉਸ ਤੋਂ ਬਾਅਦ ਤੁਸੀਂ ਸ਼ਹਿਦ ਵਾਲਾ ਪਾਣੀ ਪੀਓ ਤੇ ਸ਼ਾਮ ਨੂੰ ਗਰਾਰੇ ਕਰੋ। ਤੇ ਬਾਕੀ ਤੁਸੀਂ ਜਿਹੜਾ ਨੁਸਖਾ ਦੇਖੋ, ਜ਼ਰੂਰ ਦੇਖੋ, ਬਣਾਓ, ਘਰ ਵਿੱਚ ਬਣਾਓ। ਅਗਰ ਤੁਹਾਨੂੰ ਗਲੇ ਦੀ ਖਾਰਸ਼ ਹੈ, ਖੰਘ ਆ, ਜ਼ੁਕਾਮ ਆ, ਤੁਸੀਂ ਇਹ ਨੁਸਖਾ ਬਣਾ ਕੇ ਦੇਖੋ, ਤੁਹਾਨੂੰ ਜ਼ਰੂਰ ਰਾਹਤ ਮਿਲੇਗੀ। ਤੇ ਹੁਣ ਤੁਸੀਂ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜਾ ਮੇਰੇ ਚੈਨਲ ਤੇ ਫਸਟ ਟਾਈਮ ਆਇਆ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਧੰਨਵਾਦ।